Z5 ऐप डाउनलोड करो ते देखो पूरे एपिसोड बिल्कुल फ्री। शुक्र है माता रानी दी कृपा दे नाल सारा कुछ सुख शांति नाल हो गया। मेरे मन नु कितना सुकून मिलया ए मैं तुहानू दस नहीं सकदी। हां बीजी तुसी सही किया वा, सारे खुश सी, खास करके अपनी सीरत नूर रानी। क्यों ना हुंदी पुत्तर, इस घर च ओदे पहले नराते सी। सो मुल्तानी मिट्टी दी अज जो कुछ भी बनया सी ना वो बहुत स्वाद सी, ते मैं कुछ जरूरत तो ज्यादा ही खा लिया। जे स्वाद ना भी हुंदा फिर भी तू केड़ा घट खाना सी। मैनू पूरा यकीन है कि तू इस धरती ते अवतार ही इसलिए लिता है कि इस धरती दा सारा अन्न मुका के इस धरती तो प्रस्थान कर सके। बीजी ओ मैं तो आज दे खाने दी तारीफ कीती आ, तो तुसी मेरी टांगी खिचदे रहंदे हो, कोई मौका ना छड्डियो तुसी। ओ पम्मिया क्यों तू तंग करन रिया ओनू, ओ मेरी निक्की जी बच्ची नू एवें ना तंग कर। बीजी आ बच्ची दा साइज थोड़ा ज्यादा वड्डा नहीं। बीजी वेख लो माफी नहीं मांगदे, उत्तो होर मजाक करी जांदे ने। पम्मे मैं तेरा मुंह तो आ देना, माफी मांगो तो। ओ देवी जी मेनू माफ कर दियो, तुहाडी शक्ल ते तुहाडे काम माफी दे लायक नहीं हैगे, पर फिर भी मैं बीजी दे कहन दे ना तुहानू माफ कर दिन्नी आ। चुप करो हुण तुसी दोवें, नहीं तो मैं तुहाडे दोवां दा मुंह तो आ देना। अरे वाह अज ते सारे जगे होए ने। ओ पुत्तर सारा कुछ सुख शांति दे नाल हो गया कि बहुत चंगा लग रहा, खुशी दे मारे किसी नूं नींद ही नहीं आई। चलो मैं काम कर दियां फिर सारे लई ना गर्मा गर्म चाह लेके आंदी हां। होर की पुत्तर नेकी ते पुछ मेरे लिए कॉफी ले आई। थोनू ते किसी दी कॉफी पसंद ही नहीं आंदी, थोड़े मतलब दी कॉफी तो बस दीक्षा बनांदी है। एक काम करो ऑफिस जाके ना ओदे तो ही बनवा लियो। मेम साहब मैं निक्की मेम साहब ने दूध लग गया सी पर वो तो दरवाजे नहीं खोले। हाय हाय मेरी बच्ची की तो तबीयत भी सही नहीं सी, कितने वो ठीक तो होगी ना। ओ कुछ नहीं होना उन्हें, चलो देखते हैं चल के। निक्की लाइट ऑन कर, की कर रही है तू, लाइट ऑन कर यार। जो सब देखा वो सही नहीं है। चुप, तुसी जो सब देखा वो सही नहीं है। दरअसल मैं तो बकवास बंद कर। तुहाडे दोहां तों ही मैनूं इह उम्मीद नहीं सी। पिंटी तैनूं तां मैं पिंड दी शरीफ कुड़ी समझदी सी पर तूं तां सारियां हदां पार कर दित्तियां। ते तूं हरजीत तैनूं साडे घर च आ के इह कुछ करदिआं हया नहीं आई। मैं तेरे ते किन्ना भरोसा करदी सी। पिट पिछे तेरिया तारीफां करदी नहीं थकदी सी।
ਪਿਜੀ ਪਿਜੀ ਤੁਸੀਂ ਮੈਨੂੰ ਗਲਤ ਸਮਝ ਰਹੇ ਹੋ। ਮੈਂ ਕੁਝ ਨਹੀਂ ਕੀਤਾ। ਇਹ ਤਾਂ ਮੈਂ ਆਪਣੀ ਜ਼ਬਾਨ ਨੂੰ ਤਾਲਾ ਲਾ। ਤੂੰ ਕੀ ਕਹਿਣਾ ਚਾਹੁੰਦਾ ਹੈ ਕਿ ਆਪਾਂ ਜੋ ਵੇਖਿਆ ਉਹ ਗਲਤ ਸੀ? ਹਾਂਜੀ ਸਰ, ਮੈਂ ਸਹੀ ਕਹਿ ਰਿਹਾ। ਹੋਰ ਚੜਾਓ ਇਹਨਾਂ ਨੂੰ ਸਿਰ ਤੇ। ਮੈਂ ਕਹਿੰਦੀ ਨਹੀਂ ਸੀ ਜਿਹਦੀ ਜਗ੍ਹਾ ਜਿੱਥੇ ਹੁੰਦੀ ਹੈ ਨਾ ਉਹਨੂੰ ਉੱਥੇ ਹੀ ਰੱਖਣਾ ਚਾਹੀਦਾ। ਹੁਣ ਭੁਗਤੋ। ਆਹੋ, ਹਾਏ ਰੱਬਾ, ਧਰਤੀ ਮਾਂ ਮੈਨੂੰ ਆਪਣੇ ਵਿੱਚ ਹੀ ਸੰਭਾਲ। ਸੋ ਮੁਲਤਾਨੀ ਮਿੱਟੀ ਦੀ ਹੁਣ ਕੁਛ ਵੇਖਣ ਨੂੰ ਰਹਿ ਗਿਆ? ਸਭ ਕੁਛ ਸ਼ਰੇਆਮ ਖੁੱਲੇਆਮ, ਬੇੜਾ ਗਰਕ ਤੇ ਕੰਮ ਤਮਾਮ। ਜੇ ਇਹਨਾਂ ਨੂੰ ਆਪਣੀ ਇੱਜ਼ਤ ਦਾ ਨਹੀਂ ਤੇ ਘੱਟੋ ਘੱਟ ਸਾਡੇ ਖਾਨਦਾਨੀ ਤਾਂ ਸੋਚਦੇ। ਜੇ ਇਹ ਖਬਰ ਬਾਹਰ ਪਹੁੰਚ ਗਈ ਨਾ ਤਾਂ ਲੋਕਾਂ ਨੇ ਸਾਡੇ ਤੇ ਥੂ ਥੂ ਕਰਨਾ। ਇਹਨਾਂ ਨੇ ਕਿਸੇ ਦੀ ਇੱਜ਼ਤ ਤੋਂ ਕੀ ਲੈਣਾ? ਜੇ ਇਹ ਵਿਚਾਰਦੇ ਹੁੰਦੇ ਤਾਂ ਘੱਟੋ ਘੱਟ ਇਹ ਕਰਨ ਤੋਂ ਪਹਿਲਾਂ 100 ਵਾਰੀ ਸੋਚਦੇ। ਓਏ ਹਰਜੀਤ, ਨੀ ਮਿੰਟੀਏ, ਮੈਨੂੰ ਤਾਂ ਤੁਸੀਂ ਦੋਵੇਂ ਇਹ ਦੱਸੋ, ਨਿੱਕੀ ਦੇ ਕਮਰੇ ਤੁਸੀਂ ਕਰਨ ਕੇ ਗਏ ਸੀ ਤੇ ਨਿੱਕੀ ਤੂੰ ਕਿੱਥੇ ਸੀ? ਬੀਜੀ, ਮੇਰੇ ਰੂਮ ਚ ਤਾਂ ਛਿਪਕਲੀ ਆ ਗਈ ਸੀ ਤੇ ਬਸ ਮੈਂ ਉਹੀ ਨੌਕਰ ਨੂੰ ਕਿਹਾ ਸੀ ਕਿ ਉਹਨੂੰ ਭਜਾ ਦੇ ਤੇ ਇਹਨੇ ਕਿਲਿੰਗ ਸਪਰੇ ਸੁੱਟਤੀ ਤੇ ਬਸ ਮੈਨੂੰ ਉਹਦੀ ਬਦਬੂ ਇੰਨੀ ਗੰਦੀ ਲੱਗੀ ਸੀ ਕਿ ਮੈਂ ਗੈਸਟ ਰੂਮ ਚ ਚੱਲ ਗਈ। ਪਰ ਮੈਨੂੰ ਨਹੀਂ ਪਤਾ ਸੀ ਕਿ ਪਿੱਛੋਂ ਦੀ ਇਹਨਾਂ ਨੇ ਵੇਖਿਆ ਕਿ ਮੈਦਾਨ ਸਾਫ ਹੈ ਤੇ ਅਸੀਂ ਮੌਜ ਮੇਲਾ ਕਰ ਲੈਂਦੇ ਹਾਂ। ਕਿਉਂ ਮਿੰਟੀ? ਦੱਸ ਹਰਜੀਤ, ਖਾਓ ਸੋ ਮੁਲਤਾਨੀ ਮਿੱਟੀ ਦੀ, ਮੈਂ ਸਹੀ ਕਹਿ ਰਹੀ ਹਾਂ ਕਿ ਗਲਤ? ਤੂੰ ਮੇਰੇ ਯਾਰ ਗੁਰਮੀਤੇ ਦਾ ਪੁੱਤਰ ਨਾ ਨਾ ਹੁੰਦਾ ਤਾਂ ਮੈਂ ਤੈਨੂੰ ਹੁਣੇ ਪੁਲਿਸ ਕੋ ਫੜਾ ਦੇਣਾ ਸੀ। ਅੰਕਲ ਜੀ, ਅੰਕਲ ਜੀ, ਤੁਸੀਂ ਮੈਨੂੰ ਗਲਤ ਸਮਝ ਰਹੇ ਹੋ। ਤੂੰ ਬਕਵਾਸ ਨਾ ਕਰ, ਚਪੇੜ ਮਾਰ ਕੇ ਤੇਰਾ ਮੂੰਹ ਪੁੱਠਾ ਕਰ ਦੂੰਗਾ। ਨਿੱਕੀ, ਆ ਚੱਲਦਾ ਕੀ ਪਿਆ ਤੇਰੇ ਕਮਰੇ ਚ? ਦੱਸੀ ਮੈਂ ਤਾਂ ਜੀ ਛਿਪਕਲੀ ਮਾਰ ਕੇ ਸੁੱਟ ਆਇਆ ਸੀ, ਪਰ ਫਿਰ ਮੈਂ ਸੋਚਿਆ ਛਿਪਕਲੀ ਭਜਾਉਣ ਵਾਲੀਆਂ ਦਵਾਈਆਂ ਵੀ ਖੁੰਜੇ ਸੁੱਟ ਲਿਆ ਤਾਂ ਕਿ ਹੋਰ ਛਿਪਕਲੀਆਂ ਅੰਦਰ ਨਾ ਆਉਣ। ਪਰ ਜਦੋਂ ਮੈਂ ਵਾਪਸ ਆਇਆ ਤਾਂ ਦਰਵਾਜ਼ਾ ਬੰਦ ਸੀ। ਮੈਂ ਸੋਚਿਆ ਪਤਾ ਨਹੀਂ ਕੀ ਹੋ ਗਿਆ। ਮਿੰਟੀ, ਦੱਸ ਦੱਸ ਤੂੰ ਇਹ ਸਭ ਕਿਉਂ ਕੀਤਾ? ਦੱਸ, ਤੈਨੂੰ ਆਹ ਸਭ ਕਰਦੇ ਹੋਏ ਮੰਮੀ ਪਾਪਾ ਦਾ ਪੂਰਾ ਵੀ ਖਿਆਲ ਨਹੀਂ ਆਇਆ? ਮੰਮੀ ਪਾਪਾ ਨੇ ਤੈਨੂੰ ਇੱਧਰ ਮੇਰੇ ਜ਼ਿੰਮੇ ਛੱਡਿਆ ਸੀ, ਇਸ ਲਈ ਇੱਧਰ ਰਹਿਣ ਦੀ ਇਜਾਜ਼ਤ ਦਿੱਤੀ ਸੀ ਤੇ ਤੂੰ ਤੂੰ ਸਾਡੇ ਯਕੀਨ ਨੂੰ ਲੀਰੋ ਲੀਰ ਕਰ ਦਿੱਤਾ। ਹੁਣ ਦੱਸ, ਜਵਾਬ ਦੇ ਤੇ ਜਵਾਬ। ਜੇ ਮੰਮੀ ਪਾਪਾ ਨੂੰ ਇਸ ਬਾਰੇ ਪਤਾ ਚੱਲ ਗਿਆ ਤੇ ਉਹਨਾਂ ਨੇ ਤਾਂ ਜਿਉਂਦੇ ਜੀ ਮਰ ਜਾਣਾ। ਪਿੰਡਾਂ 'ਚ ਬਜ਼ੁਰਗ ਕਿਹਾ ਕਰਦੇ ਸੀ ਕਿ ਕੁੜੀ ਜਦੋਂ ਜਵਾਨ ਹੋ ਜਾਏ ਤੇ ਉਹਦਾ ਜਦ ਤੱਕ ਵਿਆਹ ਨਾ ਹੋ ਜਾਏ ਉਹਨਾਂ ਨੂੰ ਘਰੋਂ ਬਾਹਰ ਨਹੀਂ ਜਾਣ ਦੇਣਾ ਚਾਹੀਦਾ। ਇਹਨਾਂ ਗੱਲਾਂ ਤੇ ਮੈਨੂੰ ਬਹੁਤ ਗੁੱਸਾ ਆਉਂਦਾ ਸੀ, ਪਰ ਅੱਜ ਤੁਹਾਡੇ ਵਰਗੀਆਂ ਕੁੜੀਆਂ ਦੇ ਕਾਰੇ ਵੇਖ ਕੇ ਨਾ ਮੈਂ ਸੋਚਦੀ ਹਾਂ ਬਜ਼ੁਰਗ ਸਹੀ ਕਿਹਾ ਕਰਦੇ ਸੀ। ਵਾਹ ਮਿੰਟੀਏ ਵਾਹ, ਮਜ਼ਾ ਹੀ ਆ ਗਿਆ। ਤੂੰ ਤਾਂ ਮੇਰੀ ਸੋਚ ਤੋਂ ਵੀ ਅੱਗੇ ਨਿਕਲੀ, ਤੂੰ ਮੈਨੂੰ ਖੇਡਣ ਲਈ ਇੰਨਾ ਵੱਡਾ ਮੈਦਾਨ ਦੇ ਦਿੱਤਾ, ਹੁਣ ਤਾਂ ਨਿੱਕੀ ਹਰਜੀਤ ਵੱਲ ਵੇਖੇਗੀ ਵੀ ਨਹੀਂ। ਹੁਣ ਨਿੱਕੀ ਹਰਜੀਤ ਨਾਲ ਕਰੇਗੀ ਨਫ਼ਰਤ,
ते नाल नाल सीरत ते मिंटी नू सब तो वड्डा अपना दुश्मन समझेगी ते नाले घर दे इन्हां खिलाफ कन्न भरे। Z5 ऐप डाउनलोड करो ते वेखो सारे एपिसोड बिल्कुल फ्री।